ਤੁਸੀਂ ਕੈਨੇਡਾ ਵਿੱਚ ਹੋ ਜਾਂ ਵਰਕ ਪਰਮਿਟ ਤੇ ਹੋ ਫਿਰ ਇਹ ਵੀਡੀਓ ਤੁਹਾਡੇ ਬਾਰੇ ਹੈ। ਦੇਖੋ ਲੱਖਾਂ ਬੰਦੇ ਕੈਨੇਡਾ ਵਿੱਚ ਖੜੇ ਨੇ ਵਰਕ ਪਰਮਿਟ ਤੇ ਸਰਕਾਰ ਨੇ ਕਿਹਾ ਹੈ ਸਿਰਫ 33,000 ਨੂੰ ਹੀ ਪੀਆਰ ਮਿਲੇਗੀ। ਇਸ ਦਾ ਮਤਲਬ ਸਮਝਦੇ ਹੋ? ਲਗਭਗ ਹਰ 45 ਬੰਦਿਆਂ ਵਿੱਚੋਂ ਸਿਰਫ ਇੱਕ ਨੂੰ ਮੌਕਾ ਮਿਲੇਗਾ। ਹਾਂਜੀ, ਸਿਰਫ ਇੱਕ ਨੂੰ। ਤੇ ਯਾਦ ਰੱਖਣਾ 2021 ਵਿੱਚ ਨਾ ਇੱਕ ਕੰਪਿਊਟਰ ਗਲਿਚ ਨੇ 7300 ਬੰਦਿਆਂ ਨੂੰ ਪੀਆਰ ਮੁਫਤ ਵਿੱਚ ਦੇ ਦਿੱਤੀ ਸੀ। ਉਹ ਕਿਵੇਂ ਹੋਇਆ ਉਹ ਮੈਂ ਤੁਹਾਨੂੰ ਐਂਡ ਵਿੱਚ ਦੱਸਾਂਗਾ। ਪਰ 2026 ਦੇ ਵਿੱਚ ਇਹਨਾਂ ਵਰਗੀ ਕਿਸਮਤ ਕਿਸੇ ਦੀ ਨਹੀਂ ਹੋਵੇਗੀ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਇਹ 33,000 ਸੀਟਾਂ ਅਸਲ ਵਿੱਚ ਕਿਹੜੇ ਲੋਕਾਂ ਲਈ ਨੇ, ਕਦੋਂ ਖੁੱਲਣਗੀਆਂ ਤੇ ਇਹ ਤੁਹਾਨੂੰ ਹੁਣ ਇਸ ਟਾਈਮ ਤੇ ਕੀ ਕਰਨ ਦੀ ਜ਼ਰੂਰਤ ਹੈ। ਸਭ ਤੋਂ ਜ਼ਰੂਰੀ ਗੱਲ ਅਸੀਂ ਉਹ ਕਰਾਂਗੇ ਜੋ ਸਰਕਾਰ ਨੇ ਅਜੇ ਤੱਕ ਤੁਹਾਨੂੰ ਦੱਸਿਆ ਹੀ ਨਹੀਂ ਹੈ, ਉਹ ਤੁਹਾਨੂੰ ਮੈਂ ਅਖੀਰ ਵਿੱਚ ਦੱਸਾਂਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਲਾਲਮ। ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਆਓ ਸ਼ੁਰੂ ਕਰਦੇ ਹਾਂ। ਦੇਖੋ 2021 ਦੇ ਵਿੱਚ ਜਦੋਂ ਇਹ ਸਭ ਕੁਝ ਸ਼ੁਰੂ ਹੋਇਆ ਉਦੋਂ ਕੋਵਿਡ ਦਾ ਟਾਈਮ ਸੀ, ਸੜਕਾਂ ਖਾਲੀ ਸੀ ਅਤੇ ਹਸਪਤਾਲ ਭਰੇ ਹੋਏ ਸੀ। ਕੈਨੇਡਾ ਦੇ ਐਸੈਂਸ਼ੀਅਲ ਵਰਕਰਸ ਜੋ ਕਿ ਹਸਪਤਾਲਾਂ ਵਿੱਚ ਕੰਮ ਕਰ ਰਹੇ ਸੀ, ਟਰੱਕ ਚਲਾ ਰਹੇ ਸੀ, ਗਰੋਸਰੀ ਸਟੋਰਸ ਵਿੱਚ ਕੰਮ ਕਰ ਰਹੇ ਸੀ, ਜਦੋਂ ਇਹ ਲੋਕ ਕੰਮ ਕਰ ਰਹੇ ਸੀ ਤਾਂ ਸਰਕਾਰ ਨੇ ਉਹਨਾਂ ਨੂੰ ਕਿਹਾ ਕਿ ਤੁਹਾਡਾ ਸਟੇਟਸ ਭਾਵੇਂ ਟੈਂਪਰੇਰੀ ਹੈ ਪਰ ਤੁਹਾਡਾ ਯੋਗਦਾਨ ਬਹੁਤ ਜ਼ਿਆਦਾ ਪਰਮਾਨੈਂਟ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਰਹੋ। 14 ਅਪ੍ਰੈਲ 2021 IRCC ਦੀ ਅਫੀਸ਼ੀਅਲ ਪ੍ਰੈਸ ਰਿਲੀਜ਼ ਵਿੱਚ ਮਿਨਿਸਟਰ ਮਾਰਕੋ ਨੇ ਅਨਾਉਂਸ ਕੀਤਾ ਕਿ 90,000 ਟੈਂਪਰੇਰੀ ਵਰਕਰਸ ਤੇ ਇੰਟਰਨੈਸ਼ਨਲ ਗ੍ਰੈਜੂਏਟਸ ਨੂੰ ਪੀਆਰ ਦਾ ਨਵਾਂ ਰਸਤਾ ਮਿਲੇਗਾ। 3 ਸਟਰੀਮਸ ਸੀ, ਹੈਲਥ ਕੇਅਰ ਲਈ 20,000, ਐਸੈਂਸ਼ੀਅਲ ਵਰਕਰਸ ਲਈ 30,000 ਤੇ ਇੰਟਰਨੈਸ਼ਨਲ ਗ੍ਰੈਜੂਏਟਸ ਲਈ 40,000 ਸੀਟਾਂ। ਤੇ ਫ੍ਰੈਂਚ ਸਪੀਕਿੰਗ ਸਟਰੀਮਸ ਲਈ ਤਾਂ ਕੋਈ ਕੈਪ ਹੀ ਨਹੀਂ ਸੀ ਉਸ ਟਾਈਮ ਦੇ ਉੱਪਰ। ਦੇਖੋ 6 ਮਈ 2021 ਨੂੰ ਐਪਲੀਕੇਸ਼ਨਸ ਜਦੋਂ ਖੁੱਲੀਆਂ ਨਾ ਤੇ ਉਹ ਗ੍ਰੈਜੂਏਟ ਸਟਰੀਮ ਦਾ ਜੋ 40,000 ਦਾ ਕੈਪ ਸੀ ਉਹ 25 ਘੰਟਿਆਂ ਦੇ ਵਿੱਚ ਹੀ ਭਰ ਗਿਆ। ਬਸ 25 ਘੰਟਿਆਂ ਦੇ ਵਿੱਚ। ਉਹ ਇੱਕ ਰੇਸ ਸੀ, ਜਿਸ ਕੋਲ ਫਾਸਟ ਇੰਟਰਨੈਟ ਸੀ ਉਹਦੀ ਕਿਸਮਤ ਚਮਕੀ ਤੇ ਜਿਸ ਕੋਲ ਨਹੀਂ ਸੀ ਉਹ ਵਿਚਾਰਾ ਰਹਿ ਗਿਆ। ਇਹ ਸੋਚੋ, ਕੋਈ ਬੰਦਾ ਬ੍ਰੈਂਟਨ ਦੇ ਵਿੱਚ ਬੈਠਾ ਹੈ, ਰਾਤ ਦੇ 2 ਵਜੇ ਲੈਪਟਾਪ ਖੋਲ ਕੇ ਰਿਫਰੈਸ਼ ਬਟਨ ਦਬਾ ਕੇ ਅਪਲਾਈ ਕਰ ਰਿਹਾ ਹੈ। 25 ਘੰਟਿਆਂ ਬਾਅਦ ਸਕਰੀਨ ਤੇ ਆ ਗਿਆ ਸੌਰੀ ਕੈਪ ਭਰ ਗਿਆ। ਉਸ ਬੰਦੇ ਦੀ ਫੀਲਿੰਗ ਸੋਚੋ। ਪਰ ਉਸ ਤੋਂ ਵੀ ਜਿਹੜੀ ਬਹੁਤ ਹੀ ਅਜੀਬ ਗੱਲ ਹੈ ਨਾ, ਉਹ ਪਤਾ ਕੀ ਹੈ? 7300 ਐਪਲੀਕੇਸ਼ਨਸ। ਮੈਂ ਜਿਵੇਂ ਇਸ ਵੀਡੀਓ ਦੇ ਸਟਾਰਟਿੰਗ ਵਿੱਚ ਕਿਹਾ ਸੀ 7300 ਐਪਲੀਕੇਸ਼ਨਸ ਉਹ ਵਾਲੀਆਂ ਐਕਸੈਪਟ ਹੋ ਗਈਆਂ ਜਿਨ੍ਹਾਂ ਨੂੰ ਹੋਣਾ ਹੀ ਨਹੀਂ ਸੀ ਚਾਹੀਦਾ। ਸਿਸਟਮ ਨੇ ਗਲਤੀ ਕੀਤੀ ਤੇ ਉਸ ਗਲਤੀ ਨੇ ਹਜ਼ਾਰਾਂ ਜ਼ਿੰਦਗੀਆਂ ਬਦਲ ਦਿੱਤੀਆਂ। ਕਿਵੇਂ? ਉਹ ਸੁਣੋ। ਹੋਇਆ ਇਹ ਕਿ IRCC ਦੇ ਸਿਸਟਮ ਵਿੱਚ ਟੈਕਨੀਕਲ ਐਰਰ ਆ ਗਈ ਸੀ। ਗ੍ਰੈਜੂਏਟ ਸਟਰੀਮ ਨੇ 40,000 ਐਪਲੀਕੇਸ਼ਨਾਂ ਤੋਂ ਬਾਅਦ ਬੰਦ ਹੋਣਾ ਸੀ ਪਰ ਕੰਪਿਊਟਰ ਨੇ ਰੋਕ ਹੀ ਨਹੀਂ ਲਾਈ। 7307 ਐਕਸਟਰਾ ਐਪਲੀਕੇਸ਼ਨਸ ਐਕਸੈਪਟ ਕਰ ਲਈਆਂ ਤੇ ਸਰਕਾਰ ਨੇ ਪਤਾ ਕੀ ਕੀਤਾ? ਉਸ ਟਾਈਮ ਤੇ ਮਿਨਿਸਟਰ ਮਾਰਕੋ ਨੇ 28 ਜੂਨ 2021 ਨੂੰ ਇੱਕ ਸਪੈਸ਼ਲ ਪਬਲਿਕ ਪਾਲਿਸੀ ਅਪਰੂਵ ਕੀਤੀ। ਉਹਨਾਂ ਨੇ ਕਿਹਾ ਕਿ ਇਹ ਐਪਲੀਕੈਂਟਸ ਦਾ ਕਸੂਰ ਨਹੀਂ ਹੈ, ਇਹ ਸਿਸਟਮ ਦਾ ਕਸੂਰ ਹੈ। ਉਹਨਾਂ ਨੇ 7307 ਬੰਦਿਆਂ ਨੂੰ ਪੀਆਰ ਦਿੱਤੀ। ਦੇਖੋ ਇੱਕ ਕੰਪਿਊਟਰ ਦੀ ਗਲਤੀ, ਇੱਕ ਕੰਪਿਊਟਰ ਦਾ ਬੱਗ ਤੇ ਲਿਟਰਲੀ ਹਜ਼ਾਰਾਂ ਜ਼ਿੰਦਗੀਆਂ ਬਦਲ ਗਈਆਂ। ਮੈਂ ਹੁਣ ਤੁਹਾਨੂੰ ਨਾ ਕੁਝ ਨੰਬਰ ਦੱਸਾਂਗਾ ਤੇਜ਼, ਠੀਕ ਹੈ? ਤਿਆਰ ਰਹੋ। ਐਸੈਂਸ਼ੀਅਲ ਵਰਕਰ ਸਟਰੀਮ ਦਾ 30,000 ਦਾ ਕੈਪ ਸੀ, 16 ਜੁਲਾਈ 2021 ਨੂੰ ਬੰਦ ਹੋ ਗਿਆ। ਹੈਲਥ ਕੇਅਰ ਸਟਰੀਮ 20,000 ਦਾ ਕੈਪ ਸੀ, ਇਹ ਕਦੀ ਫੁੱਲ ਹੀ ਨਹੀਂ ਹੋਇਆ। 7155 ਐਪਲੀਕੇਸ਼ਨਸ ਆਈਆਂ ਅਤੇ ਨਵੰਬਰ 2021 ਤੱਕ ਹੀ ਓਪਨ ਰਿਹਾ। ਦੇਖੋ ਸਾਰੇ ਪ੍ਰੋਗਰਾਮ ਮਿਲਾ ਕੇ ਨਾ ਲਗਭਗ 84,000 ਐਪਲੀਕੇਸ਼ਨਸ ਹੀ ਐਕਸੈਪਟ ਹੋਈਆਂ ਸੀ। ਤੇ IRCC ਨੇ ਸਪੈਸ਼ਲ ਓਪਨ ਵਰਕ ਪਰਮਿਟ ਵੀ ਉਸ ਟਾਈਮ ਦੇ ਉੱਪਰ ਲਾਂਚ ਕੀਤਾ ਸੀ ਅਤੇ ਪੀਆਰ ਐਪਲੀਕੈਂਟਸ ਜਿਨ੍ਹਾਂ ਦੇ ਪਰਮਿਟ ਐਕਸਪਾਇਰ ਹੋ ਰਹੇ ਸੀ, ਕਿਉਂਕਿ ਉਹ ਚਾਹੁੰਦੇ ਸੀ ਕਿ ਜਦੋਂ ਤੱਕ ਇਹਨਾਂ ਦੀ ਪੀਆਰ ਦੀ ਪ੍ਰੋਸੈਸਿੰਗ ਹੋ ਰਹੀ ਹੈ ਇਹ ਕੰਮ ਕਰਦੇ ਰਹਿਣ। ਬਟ ਰੁਕੋ, ਤੁਸੀਂ ਇੱਕ ਚੀਜ਼ ਨੋਟਿਸ ਕੀਤੀ? ਮਤਲਬ 2021 ਦੇ ਵਿੱਚ 84,000 ਐਪਲੀਕੇਸ਼ਨ ਸੀ ਤੇ ਹੁਣ ਜਿਹੜਾ ਨਵਾਂ ਪ੍ਰੋਗਰਾਮ ਆ ਰਿਹਾ ਹੈ ਨਾ ਉਸ ਵਿੱਚ 33,000, ਮਤਲਬ ਅੱਧੇ ਤੋਂ ਵੀ ਘੱਟ। ਪਰ ਕਿਉਂ? ਕਿਉਂਕਿ 2024 ਦੇ ਵਿੱਚ ਕੈਨੇਡਾ ਨੇ ਆਪਣੇ ਦੇਸ਼ ਦੇ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਇਹ ਸਿਰਫ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਹੈ। 24 ਅਕਤੂਬਰ 2024 ਇਹ ਡੇਟ ਨਾ ਯਾਦ ਰੱਖਣਾ। ਮਿਨਿਸਟਰ ਮਾਰਕ ਮਿਲਰ ਨੇ ਅਨਾਉਂਸ ਕੀਤਾ ਕਿ ਪੀਆਰ ਟਾਰਗੇਟਸ ਘੱਟ ਕਰ ਦਿੱਤੀਆਂ ਗਈਆਂ ਨੇ। 2025 ਦੇ ਲਈ 3,95,000, 2026 ਦੇ ਲਈ 3,80,000 ਤੇ 2027 ਦੇ ਲਈ 3,65,000। ਮਤਲਬ ਕੈਨੇਡਾ ਦੀ ਹਿਸਟਰੀ ਵਿੱਚ ਪਹਿਲੀ ਵਾਰ ਪੀਆਰ ਟਾਰਗੇਟਸ ਘਟਾਏ ਗਏ ਸੀ ਤੇ ਹੁਣ 2025 ਨਵੰਬਰ ਦੇ ਵਿੱਚ ਨਵੀਂ ਸਰਕਾਰ ਨੇ 2027 ਦੇ ਟਾਰਗੇਟ ਵਧਾ ਕੇ 3,80,000 ਕਰ ਦਿੱਤੇ ਨੇ ਅਤੇ 2026 ਤੋਂ 2028 ਤੱਕ 3,80,000 ਪ੍ਰਤੀ ਸਾਲ। ਪਰ ਗੱਲ ਇੱਥੇ ਨਹੀਂ ਰੁਕਦੀ। ਪਰ ਟੈਂਪਰੇਰੀ ਰੈਜ਼ੀਡੈਂਟਸ ਲਈ ਸਿਚੁਏਸ਼ਨ
ਹੋਰ ਟਾਈਟ ਹੋ ਗਈ ਹੈ ਅਸਲ ਦੇ ਵਿੱਚ। ਤੁਸੀਂ ਪੁੱਛੋਗੇ ਕਿਉਂ? ਕਿਉਂਕਿ 2023 ਤੱਕ ਨਾ ਕੈਨੇਡਾ ਦੇ ਵਿੱਚ 25 ਲੱਖ ਟੈਂਪਰੇਰੀ ਰੈਜ਼ੀਡੈਂਟ ਸੀ, ਜੋ ਕਿ ਪੋਪੂਲੇਸ਼ਨ ਦਾ 6.2% ਸੀ। ਗਵਰਨਮੈਂਟ ਆਫ ਕੈਨੇਡਾ ਦੇ ਆਫੀਸ਼ੀਅਲ ਡੇਟਾ ਦੇ ਮੁਤਾਬਿਕ 2023 ਦੇ ਵਿੱਚ ਕੈਨੇਡਾ ਦੀ ਪੋਪੂਲੇਸ਼ਨ ਗਰੋਥ ਦਾ 98% ਇਮੀਗ੍ਰੇਸ਼ਨ ਤੋਂ ਆਇਆ ਸੀ ਤੇ ਉਹਦੇ ਵਿੱਚੋਂ ਵੀ 60% ਸਿਰਫ ਟੈਂਪਰੇਰੀ ਰੈਜ਼ੀਡੈਂਟਸ ਨੇ। ਦੇਖੋ ਅਪ੍ਰੈਲ 2024 ਦੇ ਵਿੱਚ ਨਾ ਕੈਨੇਡਾ ਦੀ ਪੋਪੂਲੇਸ਼ਨ 41 ਮਿਲੀਅਨ ਹੋ ਗਈ ਸੀ। ਇੱਕ ਸਾਲ ਦੇ ਵਿੱਚ 13 ਲੱਖ ਲੋਕ ਵਧੇ ਸੀ। 1950 ਤੋਂ ਬਾਅਦ ਸਭ ਤੋਂ ਤੇਜ਼ ਗਰੋਥ ਹੋਈ ਸੀ। ਪਹਿਲਾਂ ਨਾ ਪੋਪੂਲੇਸ਼ਨ ਵਧੀ ਤੇ ਫਿਰ ਕੀ ਹੋਇਆ? ਫਿਰ ਕੁਆਟਰ 3 2025 ਦੇ ਵਿੱਚ ਕੈਨੇਡਾ ਦੀ ਪੋਪੂਲੇਸ਼ਨ ਘਟ ਗਈ। ਸਟੈਟਿਸਟਿਕਸ ਕੈਨੇਡਾ ਦੇ ਡੇਟਾ ਦੇ ਮੁਤਾਬਕ 76000 ਲੋਕਾਂ ਦੀ ਗਿਰਾਵਟ ਹੈ। ਦੇਖੋ ਨਾਨ ਪਰਮਨੈਂਟ ਰੈਜ਼ੀਡੈਂਟਸ ਦੀ ਗਿਣਤੀ 1,76,000 ਘਟ ਗਈ ਸਿਰਫ ਇਸ ਕੁਆਟਰ ਦੇ ਵਿੱਚ। ਗਲੋਬ ਐਂਡ ਮੇਲ ਦੇ ਅਖਬਾਰ ਨੇ ਪਤਾ ਕੀ ਲਿਖਿਆ ਕਿ ਇਹ ਸਰਕਾਰ ਦੇ ਪਲਾਨ ਦੇ ਮੁਤਾਬਿਕ ਹੀ ਹੋ ਰਿਹਾ ਹੈ। ਉਹ ਇਹੀ ਚਾਹੁੰਦੇ ਨੇ ਅਤੇ ਇਹ ਮੈਂ ਨਹੀਂ ਕਹਿ ਰਿਹਾ, ਇਹ ਇਮੀਗ੍ਰੇਸ਼ਨ ਲਾਇਰ ਐਲਿਜ਼ਾਬੈਥ ਲੌਂਗ ਨੇ, ਜਿਨ੍ਹਾਂ ਨੇ ਹਜ਼ਾਰਾਂ ਕੇਸ ਹੈਂਡਲ ਕੀਤੇ ਨੇ, ਉਹਨਾਂ ਨੇ ਵੀ ਕਿਹਾ ਹੈ ਕਿ ਵਰਕਰਸ ਨੂੰ ਕਮੋਡਿਟੀ ਦੀ ਤਰ੍ਹਾਂ ਟ੍ਰੀਟ ਕੀਤਾ ਜਾ ਰਿਹਾ ਹੈ, ਜੋ ਕਿ ਕੈਨੇਡੀਅਨ ਵੈਲਿਊਜ਼ ਦੇ ਅਕੋਰਡਿੰਗ ਨਹੀਂ ਹੈ। ਯਾਰ ਇੱਕ ਪਾਸੇ ਲੱਖਾਂ ਟੈਂਪਰੇਰੀ ਵਰਕਰਸ ਨੇ ਤੇ ਦੂਸਰੇ ਪਾਸੇ ਹੁਣ ਸਿਰਫ 33000 ਸਪੌਟਸ ਹੋਣਗੇ। ਇਹ ਤਾਂ ਬਹੁਤ ਜ਼ਿਆਦਾ ਨਾਇਨਸਾਫੀ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਆਪਣਾ ਪੂਰਾ ਫਿਊਚਰ ਕੈਨੇਡਾ ਦੇ ਲਈ ਦਾਅ ਤੇ ਲਗਾ ਦਿੱਤਾ ਸੀ। ਐਕਸਪਰਟਸ ਦਾ ਮੰਨਣਾ ਹੈ ਕਿ ਇਕਨੋਮੀ ਨੂੰ ਇਹ ਚੀਜ਼ ਬਹੁਤ ਛੋਟਾ ਕਰੇਗੀ, ਲੇਬਰ ਸ਼ਾਰਟੇਜ ਨੂੰ ਵਧਾਏਗੀ ਤੇ ਵਰਕਰਸ ਨੂੰ ਹੋਰ ਵੀ ਇਹ ਵਲਨਰੇਬਲ ਬਣਾ ਦੇਵੇਗੀ। ਦੇਖੋ ਉਹਨਾਂ ਨੇ ਸਰਕਾਰ ਦੇ ਅਪਰੋਚ ਨੂੰ ਇੱਕ ਸਕੇਪ ਗੋਟਿੰਗ ਕਿਹਾ ਹੈ ਕਿ ਜੇ ਕੁਝ ਵੀ ਗਲਤ ਹੋ ਰਿਹਾ ਹੈ ਨਾ ਤਾਂ ਉਹ ਸਾਰਾ ਕੁਝ ਇਮੀਗ੍ਰੈਂਟਸ ਦੇ ਉੱਪਰ ਪਾ ਦਿਓ। ਦੇਖੋ ਅੱਜ ਦਾ ਸਭ ਤੋਂ ਵੱਡਾ ਖਤਰਾ ਪਤਾ ਹੈ ਤੁਹਾਡੇ ਆਸ-ਪਾਸ ਹੀ ਹੈ। ਕੁਆਟਰ 1 2026 ਦੇ ਵਿੱਚ ਲਗਭਗ 3,15,000 ਵਰਕ ਪਰਮਿਟ ਐਕਸਪਾਇਰ ਹੋਣੇ ਨੇ ਤੇ ਰਿਪੋਰਟਸ ਦੇ ਮੁਤਾਬਿਕ 10 ਲੱਖ ਤੋਂ ਵੱਧ ਇੰਡੀਅਨ ਨੈਸ਼ਨਲਸ ਨੂੰ ਅਨਸਰਟਨਟੀ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਬਹੁਤ ਜ਼ਿਆਦਾ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਅਤੇ ਨਵਾਂ ਸਿਸਟਮ ਅਜੇ ਸ਼ੁਰੂ ਹੀ ਨਹੀਂ ਹੋਇਆ ਜਿਹਦੇ ਵਿੱਚ ਕਿਸੇ ਨੂੰ PR ਮਿਲਣੀ ਹੈ। ਐਨਵਾਇਰੋਨਿਕਸ ਪੋਲ ਦੇ ਮੁਤਾਬਿਕ 56% ਕੈਨੇਡੀਅਨ ਦੇ ਹਿਸਾਬ ਨਾਲ ਇਮੀਗ੍ਰੇਸ਼ਨ ਬੜੀ ਤੇਜ਼ੀ ਨਾਲ ਹੋ ਰਹੀ ਹੈ। ਯਾਰ ਇੱਕ ਪਾਸੇ 33,000 ਨੂੰ ਤੁਸੀਂ ਕਹਿ ਰਹੇ ਹੋ ਵੈਲਕਮ ਜੀ PR ਹੈ ਤੇ ਦੂਜੇ ਪਾਸੇ ਲੱਖਾਂ ਨੂੰ ਗੁੱਡ ਬਾਏ ਕਹਿ ਰਹੇ ਹੋ। ਉਹ ਵੀ ਉਹ ਲੋਕ ਜਿਨ੍ਹਾਂ ਨੇ ਪਿਛਲੇ ਕਈ ਸਾਲਾਂ ਤੋਂ ਇਸ ਦੇਸ਼ ਦੇ ਵਿੱਚ ਕੰਟਰੀਬਿਊਟ ਕੀਤਾ ਹੈ। ਪਰ ਸਰਕਾਰ ਨੇ ਇੱਕ ਨਵੀਂ ਸਕੀਮ ਬਣਾਈ ਹੈ ਜੋ ਹੈ TR to PR 2.0, ਮਤਲਬ ਸਿਰਫ 33,000 ਸੀਟਾਂ ਲਓ। ਪਰ ਇੱਕ ਗੱਲ ਐਸੀ ਹੈ ਜਿਸ ਦਾ ਜਵਾਬ IRCC ਨੇ ਅਜੇ ਤੱਕ ਨਹੀਂ ਦਿੱਤਾ ਕਿ ਇਹ ਕਿੰਨੂੰ ਮਿਲਣਗੀਆਂ ਸੀਟਾਂ ਤੇ ਕਦੋਂ ਮਿਲਣਗੀਆਂ। ਮੈਂ ਤੁਹਾਨੂੰ ਦੱਸਾਂਗਾ ਇਹਨਾਂ 33,000 ਸੀਟਾਂ ਦੀ ਸੱਚਾਈ। 4 ਨਵੰਬਰ 2025 ਵਿੱਚ ਬਜਟ ਪੇਸ਼ ਹੋਇਆ ਤੇ ਉਸ ਦੇ ਵਿੱਚ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਸਰਕਾਰ ਨੇ ਕਨਫਰਮ ਕੀਤਾ ਕਿ 33,000 ਵਰਕ ਪਰਮਿਟ ਹੋਲਡਰਸ ਨੂੰ PR ਦਾ ਇੱਕ ਵਨ ਟਾਈਮ ਮੌਕਾ ਮਿਲੇਗਾ 2026 ਤੇ 2027 ਦੇ ਵਿੱਚ ਮਿਲਾ ਕੇ। ਮਤਲਬ ਇਹ ਜੋ 33,000 ਸੀਟਾਂ ਨੇ ਨਾ, ਇਹ ਪਰ ਈਅਰ ਨਹੀਂ ਨੇ, ਇਹ 2 ਸਾਲਾਂ ਦੀਆਂ ਸੀਟਾਂ ਨੇ। ਇਸ ਚੀਜ਼ ਲਈ ਸਰਕਾਰ ਤੁਹਾਨੂੰ ਹਨੇਰੇ ਵਿੱਚ ਰੱਖ ਰਹੀ ਹੈ। ਦੇਖੋ 2021 ਵਿੱਚ 90,000 ਸੀਟਾਂ ਸੀ ਤੇ ਹੁਣ 33,000 ਸਿਰਫ, ਦਾ ਤੀਜਾ ਹਿੱਸਾ ਵੀ ਨਹੀਂ। ਟਾਰਗੇਟ ਕਿਹਨੂੰ ਕਰ ਰਹੇ ਨੇ, ਕਿਹਨੂੰ ਦੇਣੀ ਹੈ PR? ਦੇਖੋ ਗਵਰਨਮੈਂਟ ਆਫ ਕੈਨੇਡਾ ਦੀ ਵੈਬਸਾਈਟ ਦੇ ਮੁਤਾਬਿਕ ਨਾ ਇਹ ਸਿਰਫ ਉਹਨਾਂ ਵਰਕਰਸ ਨੂੰ ਹੀ ਮਿਲੇਗੀ ਜਿਨ੍ਹਾਂ ਨੇ ਕੈਨੇਡਾ ਵਿੱਚ ਸਟਰੋਂਗ ਰੂਟਸ ਬਣਾਏ ਨੇ। ਇਹਦਾ ਮਤਲਬ ਸਮਝਦੇ ਹੋ ਕਿ ਉਹ ਲੋਕ ਜਿਨ੍ਹਾਂ ਨੇ ਟੈਕਸ ਭਰੇ ਨੇ, ਇਕਨੋਮੀ ਵਿੱਚ ਯੋਗਦਾਨ ਦਿੱਤਾ ਹੈ, ਖਾਸ ਕਰਕੇ ਹੈਲਥ ਕੇਅਰ, ਸਕਿਲਡ ਟ੍ਰੇਡ, STEM, ਐਗਰੀਕਲਚਰ, ਟਰਾਂਸਪੋਰਟ ਤੇ ਰੂਰਲ ਏਰੀਆਜ਼ ਵਾਲੇ ਵਰਕਰ। ਇਹ ਵੀ ਦੇਖਣਾ ਪਵੇਗਾ ਕਿ ਕੋਈ ਵਰਕ ਪਰਮਿਟ ਵਾਲੇ ਵੀ ਐਲੀਜੀਬਲ ਹੋਣਗੇ। ਕਿਹੜੇ ਹੋਣਗੇ ਉਹ ਹੋਣਗੇ ਸਿਰਫ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਲੇ, ਸਪਾਊਜ਼ਲ ਓਪਨ ਵਰਕ ਪਰਮਿਟ ਵਾਲੇ ਤੇ ਇੰਪਲੋਇਰ ਸਪੈਸੀਫਿਕ ਵਰਕ ਪਰਮਿਟ ਵਾਲੇ। ਤੇ ਲੈਂਗੁਏਜ ਉਹਦੇ ਕੀ ਮਾਰਕੇ ਹੋਣਗੇ। ਦੇਖੋ 2021 ਵਿੱਚ ਨਾ ਇੰਗਲਿਸ਼ ਦੇ ਲਈ CLB5 ਮੈਂਡੇਟਰੀ ਸੀ, ਪਰ IRCC ਨੇ ਨਾ ਅਜੇ ਕ੍ਰਾਈਟੇਰੀਆ ਫਾਈਨਲ ਹੀ ਨਹੀਂ ਕੀਤਾ ਹੈ ਕਿ ਇੰਗਲਿਸ਼ ਦੇ ਵਿੱਚ ਕਿੰਨਾ CLB ਚਾਹੀਦਾ ਹੈ ਜਾਂ ਫ੍ਰੈਂਚ ਦੇ ਵਿੱਚ ਕਿੰਨਾ CLB ਚਾਹੀਦਾ ਹੋਏਗਾ। 13 ਮਈ 2025 ਨੂੰ ਸਹੁੰ ਚੁੱਕਦੇ ਨੇ ਨਵੀਂ ਇਮੀਗ੍ਰੇਸ਼ਨ ਮਿਨਿਸਟਰ ਲੈਨਾ ਮੈਟਲੈਗੇ ਡਿਆਬ। ਉਹਨਾਂ ਦੇ ਕੋਲ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਮਿਨਿਸਟਰ ਦਾ ਤਜਰਬਾ ਹੈ, ਮਤਲਬ ਉਹਨਾਂ ਨੂੰ ਇਸ ਸਿਸਟਮ ਦੀ ਸਮਝ ਤਾਂ ਹੈ। ਤੇ ਇੱਕ ਨੰਬਰ ਜੋ ਤੁਹਾਨੂੰ ਸੋਚਣਾ ਪਵੇਗਾ ਉਹ ਹੈ ਕਿ ਸਰਕਾਰ 33,000 TR to PR ਸੀਟਸ ਤੇ ਸਿਰਫ 20 ਮਿਲੀਅਨ ਦਾ ਖਰਚਾ ਕਰੇਗੀ, ਪਰ ਉਹ ਲੋਕ ਜੋ ਰਿਫਿਊਜੀ ਕਲੇਮਸ ਤੇ ਨੇ, ਪ੍ਰੋਟੈਕਟਿਡ ਪਰਸਨਸ ਨੇ, ਉਹ 1,15,000 ਲੋਕਾਂ ਦੇ ਉੱਪਰ ਸਰਕਾਰ ਨੇ 120 ਮਿਲੀਅਨ ਖਰਚ ਕੀਤਾ ਹੈ। 6 ਗੁਣਾ ਜ਼ਿਆਦਾ ਪੈਸਾ। ਮਤਲਬ ਉਹ ਲੋਕ ਜੋ ਕਿ ਇਸ ਕੰਟਰੀ ਦੇ ਵਿੱਚ ਕੰਟਰੀਬਿਊਟ ਕਰ ਰਹੇ ਨੇ ਉਹਨਾਂ ਦੇ ਲਈ ਬਜਟ ਦੇ ਵਿੱਚ ਕੁਝ ਹੈ ਹੀ ਨਹੀਂ, ਪਰ ਜੋ ਲੋਕ ਬਾਹਰੋਂ ਆ ਕੇ ਪ੍ਰੋਟੈਕਟਿਡ ਨੇ ਜਾਂ ਕਿਸੇ ਕਾਰਨ ਕਰਕੇ ਉਹਨਾਂ ਨੇ ਕਲੇਮ ਲਗਾਇਆ ਹੈ ਉਹਨਾਂ ਦੇ ਉੱਪਰ 120 ਮਿਲੀਅਨ ਦਾ ਖਰਚਾ ਕੀਤਾ ਜਾ ਰਿਹਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਲੋਕਾਂ ਦੇ ਉੱਪਰ ਨਹੀਂ ਖਰਚਾ ਹੋਣਾ ਚਾਹੀਦਾ, ਪਰ ਜੋ ਲੋਕ ਡਿਜ਼ਰਵਿੰਗ ਨੇ, ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਕੰਟਰੀਬਿਊਟ ਕੀਤਾ ਹੈ, ਉਹਨਾਂ ਦਾ ਕੀ ਹੈ। ਹੁਣ ਯਾਦ ਕਰੋ, ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਨਾ
ਇੱਕ ਗੱਲ ਕਹੀ ਸੀ ਕਿ ਸਰਕਾਰ ਨੇ ਤੁਹਾਨੂੰ ਇੱਕ ਗੱਲ ਦੱਸੀ ਨਹੀਂ ਹੈ। ਉਹ ਪਤਾ ਕੀ ਹੈ? CIC ਨਿਊਜ਼ ਦੀ ਦਸੰਬਰ 2025 ਦੀ ਰਿਪੋਰਟ ਕਨਫਰਮ ਕਰਦੀ ਹੈ ਕਿ ਅਜੇ ਤੱਕ ਕੋਈ ਵੀ ਆਫੀਸ਼ੀਅਲ ਕ੍ਰਾਈਟੇਰੀਆ ਰਿਲੀਜ਼ ਨਹੀਂ ਹੋਇਆ, ਕੋਈ ਲਾਂਚ ਡੇਟ ਨਹੀਂ ਹੈ, ਕੋਈ ਕਨਫਰਮ ਨੌਕ ਲਿਸਟ ਨਹੀਂ ਹੈ। ਮਤਲਬ ਤੁਸੀਂ ਤਿਆਰੀ ਕਰ ਰਹੇ ਹੋ ਇੱਕ ਇਹੋ ਜਿਹੇ ਐਗਜ਼ਾਮ ਦੀ ਜਿਸ ਦਾ ਸਿਲੇਬਸ ਹੀ ਨਹੀਂ ਕਿਸੇ ਨੂੰ ਪਤਾ, ਤੇ ਜਦੋਂ ਇਹ ਖੁੱਲੇਗਾ ਨਾ ਤਾਂ 2021 ਦੇ ਵਾਂਗੂ ਘੰਟਿਆਂ ਦੇ ਵਿੱਚ ਇਹ ਭਰ ਜਾਵੇਗਾ। 33,000 ਸੀਟਾਂ, ਲੱਖਾਂ ਬੰਦੇ ਇੱਕ ਕੰਪਿਊਟਰ ਸਕਰੀਨ ਦੇ ਅੱਗੇ ਰਿਫਰੈਸ਼ ਮਾਰ ਕੇ ਜਿਵੇਂ 2021 ਵਿੱਚ ਹੋਇਆ ਸੀ, ਪਰ ਇਸ ਵਾਰ ਸੀਟਸ ਅੱਧੇ ਤੋਂ ਵੀ ਘੱਟ ਨੇ। ਤੇ ਇੱਕ ਗੱਲ ਜੋ ਦਿਲ ਤੋੜ ਦਿੰਦੀ ਹੈ ਉਹ ਇਹ ਹੈ ਕਿ 2021 ਦੇ ਐਪਲੀਕੈਂਟਸ ਵਿੱਚ ਕੁਝ ਵਿਚਾਰੇ ਅਜੇ ਇਹੋ ਜਿਹੇ ਨੇ ਜਿਹੜੇ ਅਜੇ ਤੱਕ PR ਦਾ ਵੇਟ ਕਰ ਰਹੇ ਨੇ। PR ਦਾ ਡਿਸੀਜਨ ਹੀ ਨਹੀਂ ਆਇਆ ਉਹਨਾਂ ਦਾ, ਤੇ ਉਹਨਾਂ ਦਾ ਓਪਨ ਵਰਕ ਪਰਮਿਟ 31 ਦਸੰਬਰ 2026 ਤੱਕ ਵਧਾ ਦਿੱਤਾ ਗਿਆ ਹੈ। ਇਹ ਗੱਲ ਬਹੁਤ ਜ਼ਰੂਰੀ ਹੈ ਕਿ ਸਰਕਾਰ ਦੀ ਅਸਲ ਨੀਅਤ ਕੀ ਹੈ, ਉਹ ਕਰਨਾ ਕੀ ਚਾਹੁੰਦੇ ਨੇ। ਮਤਲਬ ਸੀਟਸ ਕੱਢਦੇ ਵੀ ਨੇ ਬਟ ਫਿਰ ਵੀ ਪੱਕੇ ਨਹੀਂ ਕਰ ਰਹੇ, ਉਹ ਕੀ ਸੋਚ ਰਹੇ ਨੇ, ਉਹਨਾਂ ਦੀ ਸਟ੍ਰੈਟਜੀ ਕੀ ਹੈ। ਉਹ ਲੋਕ ਵਿਚਾਰੇ ਨਾ ਤਾਂ ਟੈਂਪਰੇਰੀ ਨੇ ਤੇ ਨਾ ਪਰਮਾਨੈਂਟ, ਬਸ ਇੱਕ ਅਧੇੜਬੰਦ ਦੇ ਵਿੱਚ ਫਸੇ ਨੇ ਕਿ ਪਤਾ ਨਹੀਂ ਉਹਨਾਂ ਦੇ ਨਾਲ ਬਣਨਾ ਕੀ ਹੈ। ਦੇਖੋ ਕੁਝ ਉਮੀਦ ਦੀ ਵੀ ਗੱਲ ਕਰਦੇ ਹਾਂ। ਬੈਟਰਮੈਂਟ ਹੋਈ ਹੈ। PNP ਐਲੋਕੇਸ਼ਨ ਨਾ 55,000 ਤੋਂ ਵੱਧ ਕੇ 91,500 ਹੋ ਗਈ ਹੈ। 2026 ਦੇ ਵਿੱਚ CEC ਐਕਸਪ੍ਰੈਸ ਐਂਟਰੀ ਡਰਾਜ਼ ਹੋ ਰਹੇ ਨੇ। ਜਨਵਰੀ 2026 ਦੇ ਵਿੱਚ 14,000 ITS ਇਸ਼ੂ ਹੋਏ ਨੇ। ਪਰ ਸੱਚਾਈ ਵੀ ਦੇਖੋ, ਇੰਟਰਨੈਸ਼ਨਲ ਸਟੂਡੈਂਟਸ ਦੀ ਐਡਮਿਸ਼ਨ 1,55,000 ਹੋ ਗਈ ਹੈ। ਮਤਲਬ ਪਿਛਲੇ ਸਾਲਾਂ ਦੇ ਨਾਲੋਂ 49% ਦੀ ਘੱਟ ਕਮੀ ਹੈ। ਤੇ 2025 ਦਾ ਡਾਟਾ ਦੇ ਮੁਤਾਬਿਕ ਰੀਸੈਂਟ ਇਮੀਗ੍ਰੈਂਟਸ ਦੀ ਅਨਐਮਪਲੋਇਮੈਂਟ ਰੇਟ 11% ਹੈ, ਜੋ ਕਿ ਕੈਨੇਡੀਅਨ ਬੋਰਨ ਲੋਕਾਂ ਤੋਂ ਦੁੱਗਣੀ ਹੈ। ਇਹਦਾ ਮਤਲਬ ਇਹ ਹੈ ਕਿ ਇਹ ਜੋ PR ਹੋ ਵੀ ਰਹੀਆਂ ਨੇ ਨਾ, ਇਹ ਸਟੂਡੈਂਟਸ ਦੇ ਉੱਪਰ ਫੋਕਸ ਨਹੀਂ ਨੇ। ਸਟੂਡੈਂਟਸ ਵੱਲੋਂ ਕੈਨੇਡਾ ਨੇ ਆਪਣਾ ਪੱਲਾ ਪੂਰੀ ਤਰ੍ਹਾਂ ਝਾੜ ਲਿਆ ਹੈ। ਉਹ ਸਿਰਫ ਚਾਹੁੰਦੇ ਨੇ ਕਿ ਉਹੀ ਲੋਕ ਇੱਥੇ ਆਉਣ ਜੋ ਕਿ ਆ ਕੇ ਕਰੋੜਾਂ ਰੁਪਏ ਦੀ ਫੀਸ ਦੇ ਕੇ ਯੂਨੀਵਰਸਿਟੀਜ਼ ਵਿੱਚ ਪੜ੍ਹਨ, ਇਹਨਾਂ ਦੀ ਇਕਨੋਮੀ ਨੂੰ ਸਟਰੋਂਗ ਕਰਨ ਤੇ ਫਿਰ ਆਪਣੇ ਦੇਸ਼ ਵਿੱਚ ਚਲੇ ਜਾਣ। ਦੇਖੋ ਕੋਈ ਬੰਦਾ ਜਦੋਂ ਕਿਸੇ ਦੇਸ਼ ਵਿੱਚ ਆਉਂਦਾ ਹੈ ਤਾਂ ਇਹ ਉਸਦੀ ਮਰਜ਼ੀ ਹੁੰਦੀ ਹੈ ਕਿ ਉਸਨੇ ਉਸ ਦੇਸ਼ ਵਿੱਚ ਆ ਕੇ ਰਹਿਣਾ ਹੈ ਜਾਂ ਨਹੀਂ ਰਹਿਣਾ। ਦੇਖੋ ਉਹ ਲੋਕ ਜੋ ਕਹਿ ਰਹੇ ਨੇ ਕਿ ਉਹਨਾਂ ਨੂੰ ਇੱਥੇ ਰਹਿਣਾ ਚਾਹੀਦਾ ਹੈ, ਉਹ ਹਵਾ ਵਿੱਚ ਨਹੀਂ ਕਹਿ ਰਹੇ। ਕੈਨੇਡਾ ਨੇ ਦੁਨੀਆ ਨੂੰ ਇੱਕ ਮੈਸੇਜ ਦਿੱਤਾ ਸੀ ਕਿ ਇੱਥੇ ਆਓ, ਮਿਹਨਤ ਕਰੋ, ਅਸੀਂ ਤੁਹਾਨੂੰ ਅਪਣਾਵਾਂਗੇ। ਜੇ 2021 ਦੇ ਵਿੱਚ 90,000 ਸੀਟਾਂ ਕੱਢਣ ਦਾ ਕੀ ਮਤਲਬ ਸੀ ਜੇ ਤੁਸੀਂ ਇਹ ਮੈਸੇਜ ਨਹੀਂ ਸੀ ਦੇਣਾ ਚਾਹੁੰਦੇ? ਅੱਜ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹਨਾਂ ਇਮੀਗ੍ਰੈਂਟਸ ਦੀ ਲੋੜ ਨਹੀਂ ਹੈ, ਪਰ ਤੁਸੀਂ ਆਪਣਾ ਇੱਕ ਪੂਰਾ ਔਰਾ ਕ੍ਰੀਏਟ ਕੀਤਾ ਸੀ 2020-21 ਦੇ ਵਿੱਚ ਕਿ ਸਾਡੇ ਤੋਂ ਬੈਟਰਮੈਂਟ ਤੇ ਕਿਤੇ ਹੈ ਹੀ ਨਹੀਂ ਦੁਨੀਆ ਦੇ ਵਿੱਚ, ਸਾਡੇ ਤੋਂ ਬੈਟਰ ਦੇਸ਼ ਕੋਈ ਹੋ ਹੀ ਨਹੀਂ ਸਕਦਾ। ਦੇਖੋ ਸਰਕਾਰ ਦੇ ਕੋਲੋਂ ਅਸੀਂ ਇਸ ਟਾਈਮ ਦੇ ਉੱਪਰ ਕੋਈ ਉਮੀਦ ਨਹੀਂ ਕਰ ਸਕਦੇ। ਤੁਹਾਨੂੰ ਯਾਦ ਹੈ ਉਹ ਬੰਦਾ ਜੋ ਮੈਂ ਸ਼ੁਰੂ 'ਚ ਕਿਹਾ ਸੀ ਕਿ ਬ੍ਰੈਂਟਨ ਦੇ ਵਿੱਚ ਰਾਤ ਦੇ 2 ਵਜੇ ਲੈਪਟਾਪ ਖੋਲ ਕੇ ਰਿਫਰੈਸ਼ ਮਾਰ ਰਿਹਾ ਸੀ? 2026 ਦੇ ਵਿੱਚ ਨਾ ਉਹ ਬੰਦਾ ਤੁਸੀਂ ਹੋ ਸਕਦੇ ਹੋ, ਉਹ ਤੁਸੀਂ ਨਾ ਹੋਵੋ। ਇਸ ਲਈ ਤੁਸੀਂ ਤਿਆਰ ਰਹੋ। 4 ਕੰਮ ਹੁਣੇ ਕਰੋ। ਪਹਿਲਾ, ਆਪਣੇ ਡਾਕੂਮੈਂਟਸ ਬਣਾਓ। ਦੂਸਰਾ, ਆਪਣਾ ਲੈਂਗੁਏਜ ਟੈਸਟ ਦਿਓ। ਤੀਸਰਾ, IRCC ਦੀ ਵੈਬਸਾਈਟ ਰੋਜ਼ ਚੈੱਕ ਕਰੋ ਕਿ ਇਹਨਾਂ ਦੇ ਅਪਡੇਟਸ ਕੀ ਨੇ, ਅਸੀਂ ਕਿਵੇਂ ਆਪਣੇ ਆਪ ਨੂੰ ਜ਼ਿਆਦਾ ਐਲੀਜੀਬਲ ਕਰ ਸਕਦੇ ਹਾਂ ਆਉਣ ਵਾਲੇ ਸਟ੍ਰੀਮਸ ਦੇ ਲਈ। ਤੇ ਚੌਥਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਜਦੋਂ ਵੀ IRCC ਕ੍ਰਾਈਟੇਰੀਆ ਰਿਲੀਜ਼ ਕਰੇਗੀ ਨਾ ਤਾਂ ਸਭ ਤੋਂ ਪਹਿਲਾਂ ਇੱਥੇ ਹੀ ਇਸ ਚੈਨਲ ਦੇ ਉੱਪਰ ਲੈ ਕੇ ਆਵਾਂਗਾ ਮੈਂ ਹਰ ਕਮੈਂਟ ਪੜ੍ਹਦਾ ਹਾਂ ਤੇ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਅਜੇ ਕੈਨੇਡਾ ਦੇ ਵਿੱਚ ਕਿਹੜੇ ਵਰਕ ਪਰਮਿਟ ਤੇ ਹੋ? ਪੋਸਟ ਗ੍ਰੈਜੂਏਟ, ਸਪਾਊਜ਼ਲ, ਕਲੋਜ਼ਡ ਥੱਲੇ ਲਿਖੋ ਤਾਂ ਜੋ ਕਿ ਸਾਨੂੰ ਸਮਝ ਆ ਸਕੇ ਕਿ ਇਹ ਲੋਕ ਸਾਡੇ ਜਿਹੜੇ ਇਹ ਕਮਿਊਨਿਟੀ ਦੇ ਲੋਕ ਨੇ ਕਿੰਨੇ ਜ਼ਿਆਦਾ ਨੇ। ਇੰਡੀਅਨ ਕਮਿਊਨਿਟੀ ਕਿੰਨੀ ਜ਼ਿਆਦਾ ਇੱਥੇ ਹੈ ਜੋ ਕਿ ਸਟਰਗਲ ਕਰ ਰਹੀ ਹੈ। ਤੇ ਤੁਸੀਂ ਦੱਸੋ ਕਿ 33,000 ਸੀਟਸ ਕਾਫੀ ਨੇ ਕਿ ਸਰਕਾਰ ਨੂੰ ਵੱਧ ਕਰਨੀਆਂ ਚਾਹੀਦੀਆਂ ਨੇ? ਲਾਈਕ ਕਰੋ, ਸ਼ੇਅਰ ਕਰੋ ਅਤੇ ਉਹਨਾਂ ਲੋਕਾਂ ਦੇ ਨਾਲ, ਉਹਨਾਂ ਵੀਰਾਂ ਭਰਾਵਾਂ ਦੇ ਨਾਲ ਜਿਨ੍ਹਾਂ ਨੂੰ ਇਹ ਜਾਣਕਾਰੀ ਚਾਹੀਦੀ ਹੈ। ਜਿਵੇਂ ਹੀ IRCC ਕੋਈ ਅਨਾਉਂਸਮੈਂਟ ਕਰੇਗੀ ਮੈਂ ਇੱਥੇ ਹੀ ਹੋਵਾਂਗਾ। ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।